देर आए दुरुस्त आए। बहुत देर तो असं ये कहें आ रहे थे पार्लीमेंट भी सड़कों पर भी विधानसभा भी कि तीनों काले कानून वापस लो। गुरु नानक साहब का आप अज गुरपुरब मना रहे, उन्होंने कहा कि उत्तम खेती मध्यम व्यापार निखिध चाकरी, खेती उपर रख्या गया। काफ़ी ज़्यादा देर हो गई, देखो 700 लोगों की जान चली गई। बीजेपी वाले ने उन्होंने लीडर ने जो अनाप शनाप उन्होंने वास्ते मवाली गुंडे बखवादी देश ध्रोही नक्सली पता नहीं की उन्होंने वास्ते जोड़े शब्द वरते है उन्होंने वो माफ़ी मंग रहे। गुरदासपुर च डेरा बाबा नानक पहुंचे संसद मेंबर भगवंत मान ने एक पासे जिथे किसानां नूं खेती कानून रद्द होण दी वधाई दित्ती, उथे ही भगवंत मान ने कहा कि केंद्र सरकार नूं इह फैसला बहुत पहला लै लेना चाहीदा सी तां जो 700 किसानां दी जान बचाई जा सकती। इस मौके भगवंत मान ने यह भी कहा कि उन्हां नूं सरकार वल्लों करतारपुर साहिब जाण लई मंजूरी नहीं दित्ती गई, हालांकि उन्हां दे सारे डाकूमेंट भी पूरे सी। सब तो पहला तां गुरु नानक साहब के 552वें गुरपुरब दियाँ बहुत बहुत बधाइयां। होर खुशी की गल है कि लांघा करतारपुर साहब वाला खोलिया गया ताकि लखां लोगों ने जिहड़ियां भावनावां जुड़ियां हुई ने वो शांत हो सकन। लोग अपने गुरु साहब के जिथे उन्होंने अपनी जिंदगी दे 16 साल किरत की खेती की उस धरती नतमस्तक हो जान, खुशी की गल है। अज अनाउंसमेंट हुई है खेती कानून नू रद्द करन दी, देर आए दुरुस्त आए। बहुत देर तो असं ये कहें आ रहे थे पार्लीमेंट भी सड़कों पर भी विधानसभा भी कि तीनों काले कानून वापस लो, क्योंकि अन्नदाता जिहड़ा वो नहीं चाहता कि ये कानून आउण ते साडी जिहड़ी खेती है वो पूंजीपतियां दे हाथ चली जाए। गुरु नानक साहब का आपां अज गुरपुरब मना रहे, उन्होंने कहा कि उत्तम खेती मध्यम व्यापार निखिध चाकरी, खेती नूं उपर रख्या गया सी। सो अज जित होई है, किसानां दे संघर्ष की जित होई है। मैं किसान जथेबंदियों नूं जां जिन्हां ने भी जिवें भी जिथे भी उस संघर्ष दे विच योगदान पाया मैं उन्हां सारयां नूं वधाई देनी चाहुंदा ते 700 लोकां नूं मैं श्रद्धांजलि दिंदा कि उन्हां दी कुरबानी जिहड़ी है वो अजाई नहीं गई। उन्हां दी आत्मा नूं अज शायद शांति थोड़ी बहुत मिली होगी कि होना तां इह पहलां चाहीदा सी कम, जे उह अपने घरे हुंदे हालात होर हुंदे शायद वह अपने घरां दे विच अपने परिवारां नाल हुंदे, पर जो परमात्मा नूं मंजूर। असी परसों अप्लाई कीता सी, सरकार ने कहा सीगा कि MLA जाणगे, असी सारे MLA मेरना चीमा साहब ने संधमा साहब ने राघव चड्ढा MLA दिल्ली तो असी सारे MLA ने अप्लाई कीता सीगा जिहड़े जिहड़े भी कागज़ मंगे सीगे, पर सरकार ने शायद पोलिटिकल कोई राजनीतिक इहदे विच भी राजनीतिक खेडां खेडी जांदे आ अपने बंदियां नूं लै गए सानूं डिनाई करता कि तुसीं नहीं जा सकते। तो असीं अज इत्थे नहीं, असीं अप्लाई कीता सी सानूं नहीं मिली परमिशन, अज गुरपुरब सी असीं अज जाना सी पर असीं अज इत्थे मत्था टेकण आए हां। तो जदों असीं तां आम आदमी हाँ, जदों सानूं परमिशन दे देणगे असीं उस दिन जाए आवांगे, सानूं कोई इतनी पर इहदे विच मत्था टेकण च जां गुरद्वारा जाण दे विच कोई प्रायोरिटी नहीं होनी चाहिए। क्या पहला जाऊगा मगरों जाऊगा, गुरु का घर है तो सरबत दे भले की जिहड़ी है वो गल करन वाले गुरु साहब के कोले जाना है। सो कोई गल नहीं, असीं इहदे विच कोई राजनीतिक गल नहीं करनी, मैं इहदे विच कोई राजनीतिक गल नहीं करनी, पर सानूं परमिशन नहीं मिली। साडे सारयां दे पासपोर्ट साडे सारयां दे आधार कार्ड सब कुछ असीं अप्लाई करता सीगा पर नहीं मिली, कदे फिर दे देणगे दोबारा अप्लाई कर लवांगे। कोई कारण दस्सिया क्यों नहीं परमिशन दे रहे? पता नहीं जी, वो कहिंदे वी ਤੁਹਾਡੇ ਜਿਹੜੇ ਅਸੀਂ 19 ਜਣਿਆਂ ਨੇ ਅਪਲਾਈ ਕੀਤਾ ਸੀਗਾ ਅਤੇ ਉਹ ਕਹਿੰਦੇ ਵੀ ਤੁਹਾਡਾ ਨਹੀਂ ਹੋਇਆ ਕਲੀਅਰ, ਸਾਈਟ ਕਰੈਸ਼ ਹੋ ਗਈ
ਜਿਹੜੀ ਸਾਈਟ ਤੇ ਆਨਲਾਈਨ ਹੁੰਦਾ ਜੀ ਉਹ ਤੇ ਮਕਾਮ ਕਰ ਦੇਖਿਆ ਜਾ ਰਿਹਾ ਕਿ ਸੰਗਤ ਨੂੰ ਕਾਫੀ ਤਕਲੀਫ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਅਪਰੂਵਲ ਚ ਕਈ ਤੇ ਕਿੱਥੇ ਨਹੀਂ ਆ ਰਹੀ ਕਲੀਅਰੈਂਸ ਜਿਹੜੀ ਨਹੀਂ ਹੋ ਪਾ ਰਹੀ ਤੇ ਤੁਸੀਂ ਆਪਣੇ ਆਪ ਨੂੰ ਵੀ ਵੇਖ ਰਹੇ ਹੋ ਤਾਂ ਸੰਗਤ ਨੂੰ ਵੀ ਵੇਖੋਗੇ ਕਿਤੇ ਕੋਈ ਸੰਗਤ ਨੂੰ ਵੀ ਕਲੀਅਰ ਨਹੀਂ ਹੋ ਪਾ ਰਹੀ ਖੁੱਲੇ ਦਰਸ਼ਨ ਦੀ ਗੱਲ ਕੀਤੀ ਸੀ ਜਿੱਥੋਂ ਇੱਕ ਤਾਂ ਪਾਸੇ ਖੁੱਲੇ ਦਰਸ਼ਨਾਂ ਦੀ ਗੱਲ ਕਰ ਰਹੇ ਇੱਕ ਪਾਸੇ ਕੋਈ ਇਹੋ ਜਿਹੀਆਂ ਦਿੱਕਤਾਂ ਆ ਰਹੀਆਂ ਨੇ ਕਿ ਕਿਸ ਬਹੁਤ ਸਾਰੇ ਲੋਕ ਹੋਣਗੇ ਜਿਨ੍ਹਾਂ ਨੂੰ ਆਨਲਾਈਨ ਨਹੀਂ ਕਰਨਾ ਆਉਂਦਾ ਅਪਲਾਈ ਬਹੁਤ ਸਾਰੇ ਲੋਕ ਹੋਣਗੇ ਜਿਨ੍ਹਾਂ ਨੂੰ $20 ਜੇ ਹੁਣ ਇੱਕੋ ਪਰਿਵਾਰ ਦੇ ਪੰਜ ਜੀ ਨੇ ਪੰਜਾਂ ਜੀਆਂ ਨੇ ਜਾਣਾ $100 ਹੋ ਗਿਆ $100 ਅਮੈਰੀਕਨ ਮਤਲਬ 8000 ਰੁਪਏ ਲਗਭਗ ਹੋ ਗਿਆ ਉਹ ਨਹੀਂ ਦੇ ਸਕਦੇ ਅੱਠ ਵੈਸੇ 1000-2000 ਊਂ ਖਰਚੇ ਤੇ ਹੋਊਗਾ 10000 ਰੁਪਇਆ ਨਹੀਂ ਦੇ ਸਕਦੇ ਜਿਹੜੇ ਆਮ ਲੋਕ ਨੇ ਗਰੀਬ ਲੋਕ ਨੇ ਮਿਡਲ ਕਲਾਸ ਹੈ ਤਾਂ ਗੌਰਮੈਂਟ ਨੂੰ ਇਹ ਮੇਕ ਸ਼ੋਰ ਕਰਨਾ ਚਾਹੀਦਾ ਕਿ ਅਪਰੂਵਲ ਦਾ ਜਿਹੜਾ ਪ੍ਰੋਸੈਸ ਹੈ ਉਹ ਈਜ਼ੀ ਕਰਨਾ ਚਾਹੀਦਾ ਤੇ ਆ ਜਿਹੜੇ $20 ਜੇ ਉਹ ਇਹ ਸਾਰਾ ਜਿਹੜਾ ਖਰਚਾ ਗੌਰਮੈਂਟ ਨੂੰ ਪਾਕਿਸਤਾਨ ਲੈ ਰਿਹਾ ਨਾ ਪਾਕਿਸਤਾਨ ਨਹੀਂ ਇੰਡੀਆ ਗੌਰਮੈਂਟ ਦੇ ਦੇ ਨਾ ਫਿਰ ਇੰਡੀਆ ਗੌਰਮੈਂਟ ਆਪਣੇ ਕੋਲੋਂ ਦੇਵੇ ਹਾਂ ਦੇਵੇ ਜਿਸ ਤਰ੍ਹਾਂ ਦਿੱਲੀ ਵਾਲੇ ਦੇ ਰਹੇ ਹਾਂ ਦਿੱਲੀ ਵੱਲੋਂ ਅਸੀਂ ਦਿੱਤਾ ਸੀਗਾ ਪ੍ਰਿੰਸੀਪਲ ਮੁੱਖ ਮੰਤਰੀ ਵੱਲੋਂ ਭਗਵੰਤ ਮਾਨ ਨੇ ਕਿਹਾ ਕਿ ਉਹਨਾਂ ਵੱਲੋਂ ਪਾਰਲੀਮੈਂਟ ਸੈਸ਼ਨ ਦੌਰਾਨ ਅੰਦੋਲਨ ਦੌਰਾਨ ਸ਼ਹੀਦ ਹੋਏ ਕਿਸਾਨਾਂ ਨੂੰ ਸ਼ਰਧਾਂਜਲੀ ਦੇਣ ਦੀ ਮੰਗ ਵੀ ਕੀਤੀ ਜਾਵੇਗੀ ਇਸ ਦੇ ਨਾਲ ਹੀ ਭਗਵੰਤ ਮਾਨ ਨੇ ਕਿਹਾ ਕਿ ਜਿਹੜੇ ਭਾਜਪਾ ਆਗੂਆਂ ਵੱਲੋਂ ਕਿਸਾਨਾਂ ਨੂੰ ਗੁੰਡੇ ਮਵਾਲੀ ਕਿਹਾ ਗਿਆ ਉਹਨਾਂ ਨੂੰ ਕਿਸਾਨਾਂ ਤੋਂ ਮੁਆਫੀ ਮੰਗਣ ਲਈ ਵੀ ਕਿਹਾ ਜਾਵੇਗਾ ਕਾਫੀ ਜ਼ਿਆਦਾ ਦੇਰ ਹੋ ਗਈ ਦੇਖੋ 700 ਲੋਕਾਂ ਦੀ ਜਾਨ ਚਲੀ ਗਈ ਹੁਣ ਪਾਰਲੀਮੈਂਟ ਦੇ ਵਿੱਚ ਲੈ ਕੇ ਆਉਣਗੇ ਰੀਪੀਲ ਵਾਸਤੇ 29 ਤਰੀਕ ਤੋਂ ਪਾਰਲੀਮੈਂਟ ਚੱਲ ਰਹੀ ਹੈ ਅਸੀਂ 700 ਜਿਹੜੇ 700 ਤੋਂ ਉੱਪਰ ਹੀ ਹੋ ਗਏ ਜਿਹੜੇ ਸ਼ਹੀਦ ਹੋ ਗਏ ਅਸੀਂ ਸਭ ਤੋਂ ਪਹਿਲਾਂ ਤਾਂ ਇਹ ਮੰਗ ਕਰਾਂਗੇ ਕਿ ਸਭ ਤੋਂ ਪਹਿਲਾਂ ਪਾਰਲੀਮੈਂਟ ਖੜ੍ਹੇ ਹੋ ਕੇ ਉਹਨਾਂ ਨੂੰ ਸ਼ਰਧਾਂਜਲੀ ਦੇਵੇ ਅਤੇ ਨੰਬਰ 2 'ਤੇ ਜਿਹੜੇ ਬੀਜੇਪੀ ਵਾਲਿਆਂ ਨੇ ਉਹਨਾਂ ਦੇ ਲੀਡਰਾਂ ਨੇ ਜੋ ਅਨਾਪ ਸ਼ਨਾਪ ਉਹਨਾਂ ਵਾਸਤੇ ਮਵਾਲੀ ਗੁੰਡੇ ਵੱਖਵਾਦੀ ਦੇਸ਼ ਧਰੋਹੀ ਨਕਸਲੀ ਪਤਾ ਨਹੀਂ ਕੀ ਉਹਨਾਂ ਵਾਸਤੇ ਜਿਹੜੇ ਸ਼ਬਦ ਵਰਤੇ ਆ ਉਹਨਾਂ ਲਈ ਉਹ ਮਾਫੀ ਮੰਗਣ ਅਤੇ ਜਦੋਂ ਅਸੀਂ ਕਹਿ ਰਹੇ ਸੀਗੇ ਕਿ ਇਹ ਮੌਤ ਦਾ ਵਾਰੰਟ ਨੇ ਮੌਤ ਦੇ ਵਾਰੰਟ 'ਚ ਸੋਧਾਂ ਨਹੀਂ ਹੁੰਦੀਆਂ ਮੌਤ ਦਾ ਵਾਰੰਟ ਵਾਪਸ ਹੋ ਸਕਦਾ ਬਸ ਅਤੇ ਅੱਜ ਫਿਰ ਇਹਦਾ ਮਤਲਬ ਗੌਰਮੈਂਟ ਨੇ ਮੰਨ ਲਿਆ ਕਿ ਸਾਡੀ ਗਲਤੀ ਸੀ ਪਰ ਇੱਕ ਸਾਲ ਉਹਨਾਂ ਨੇ ਕਿਉਂ ਲਾਇਆ ਕਿਉਂ ਇੱਕ ਸਾਲ ਇੱਕ ਟਵੀਟ ਵੀ ਨਹੀਂ ਕੀਤਾ ਪ੍ਰਧਾਨ ਮੰਤਰੀ ਨੇ ਇਹਨੂੰ ਸਿਆਸੀ ਲਾ ਸਮਝਦੇ ਤੁਸੀਂ ਕਿਹਦਾ ਜੀ ਕਿ ਹੁਣ ਇਸ 2022 ਦੇ ਮੌਕੇ ਤੇ ਆ ਕੇ ਉਹਨਾਂ ਨੇ ਕੀਤਾ ਇਹਦਾ ਕਿਸ ਤਰੀਕੇ ਨਾਲ ਸਿਆਸੀ ਲਾ ਇਹਦਾ ਇਹਦਾ ਕ੍ਰੈਡਿਟ ਕਿਸੇ ਨੂੰ ਨਹੀਂ ਜਾਊਗਾ ਇਹਦਾ ਕ੍ਰੈਡਿਟ ਮੈਂ ਤਾਂ ਮੈਂ ਪੋਲੀਟੀਕਲ ਪਾਰਟੀ ਦਾ ਪ੍ਰਧਾਨ ਇਹਦਾ ਕ੍ਰੈਡਿਟ ਮੈਂ ਕਿਸਾਨ ਜਥੇਬੰਦੀਆਂ ਨੂੰ ਦੇਣਾ ਚਾਹੂੰਗਾ ਇਹਦਾ ਕ੍ਰੈਡਿਟ ਮੈਂ ਉਹਨਾਂ ਲੋਕਾਂ ਨੂੰ ਦੇਣਾ ਚਾਹੂੰਗਾ ਜਿਹੜੇ ਉੱਥੇ ਜਾ ਕੇ ਬੈਠੇ ਜਿਨ੍ਹਾਂ ਨੇ ਮੀਂਹ ਹਨੇਰੀਆਂ ਝੱਖੜ ਗਰਮੀਆਂ ਸਰਦੀਆਂ ਸਾਰੀਆਂ ਉੱਥੇ ਚੱਲੀਆਂ ਇਹ ਸਿਰਫ ਉਹਨਾਂ ਨੂੰ ਮਿਲਣਾ ਸਾਹਿਬ ਜਿਹੜੇ 700 ਕਰੋੜਾਂ ਦੇ ਜੀ ਚਲੇ ਗਏ ਕਿਤੇ ਕਿਤੇ ਜ਼ਿੰਮੇਦਾਰ ਤੇ ਕੇਂਦਰ ਸਰਕਾਰ ਹੀ ਆ ਕੋਈ ਮੁਆਵਜ਼ੇ ਦੀ ਜਾਂ ਮਾਲੀ ਮਦਦ ਦੀ ਬਿਲਕੁਲ ਬਿਲਕੁਲ ਕਰਾਂਗੇ ਸੀ ਮੰਗ ਪਾਰਲੀਮੈਂਟ ਜਦੋਂ ਸਾਡੇ ਕੋਲ ਰਿਪੀਲ ਵਾਸਤੇ ਆਊਗਾ ਉਦੋਂ ਡਿਬੇਟ ਹੋਊਗੀ ਦੱਸਦੇ ਕਿ ਬੀਤੇ ਦਿਨੀ ਕੇਂਦਰ ਸਰਕਾਰ ਨੇ ਮੁੜ ਤੋਂ ਕਰਤਾਰਪੁਰ ਲਾਂਘਾ ਖੋਲ ਦਿੱਤਾ ਅਤੇ ਅੱਜ ਖੇਤੀ ਕਾਨੂੰਨ ਰੱਦ ਕਰਨ ਦਾ ਐਲਾਨ ਵੀ ਕਰ ਦਿੱਤਾ ਹੈ ਜਿਸ ਤੋਂ ਬਾਅਦ ਸਿਆਸੀ ਲੀਡਰ ਵੀ ਗੁਰਪੁਰਬ ਮੌਕੇ ਕਰਤਾਰਪੁਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਜਾ ਰਹੇ ਨੇ ਪਰ ਉੱਥੇ ਹੀ ਅੱਜ ਆਮ ਆਦਮੀ ਪਾਰਟੀ ਦੇ ਵਫਦ ਨੂੰ ਸ਼੍ਰੀ ਕਰਤਾਰਪੁਰ ਸਾਹਿਬ ਜਾਣ ਦੀ ਮਨਜ਼ੂਰੀ ਨਹੀਂ ਮਿਲੀ ਜਿਸ ਤੋਂ ਬਾਅਦ ਉਹਨਾਂ ਗੁਰਦਾਸਪੁਰ 'ਚ ਡੇਰਾ ਬਾਬਾ ਨਾਨਕ ਪਹੁੰਚ ਕੇ ਦੂਰ ਤੋਂ ਹੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕੀਤੇ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਪੰਜਾਬੀ ਲੋਕ ਚੈਨਲ